ਤੇ ਮਨ ਦੇ ਸੰਸੇ ਤੇ ਦੁੱਖ ਅਸਰ ਪਾ ਲੈਂਦੇ ਹਨ। ਤੁਰਹਾਉ ਦੀਆਂ ਪੰਕਤੀਆਂ ਚ ਦੋ ਸ਼ਬਦ ਨੇ, ਇੱਕ ਸ਼ਬਦ ਹੈ ਵਿਸਰਨਾ, ਦੂਸਰਾ ਸ਼ਬਦ ਹੈ ਸਿਮਰਨਾ। ਵਿਸਰਨ ਦਾ ਅਰਥ ਹੈ ਭੁੱਲ ਜਾਣਾ ਤੇ ਸਿਮਰਨ ਦਾ ਅਰਥ ਹੈ ਯਾਦ ਕਰਨਾ। ਅੱਜ ਦੇ ਸ਼ਬਦ ਦਾ ਸਾਰਾ ਰਹਾਉ ਇਹ ਹੈ ਵੀ ਭੁੱਲਣ ਦੇ ਨਾਲ ਵਿਸਰਨ ਦੇ ਨਾਲ ਕੀ ਹੁੰਦਾ ਹੈ ਤੇ ਯਾਦ ਕਰਨ ਦੇ ਨਾਲ ਸਿਮਰਨ ਨਾਲ ਕੀ ਮਿਲਦਾ ਹੈ। ਵਿਸਰਨ ਦਾ ਅਰਥ ਹੋ ਗਿਆ ਭੁੱਲ ਜਾਣਾ। ਸੋਦਰ ਰਹਿਰਾ ਸਾਹਿਬ ਦੀ ਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਪਾਵਨ ਬਚਨ ਆਪ ਜੀ ਨੇ ਹੁਣੇ ਸਰਵਣ ਕੀਤੇ ਹੈ। ਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਆਸਾ ਮਹਿਲਾ ਪਹਿਲਾ, ਤਿਤ ਸਰਵਰੜੈ ਭਈ ਲੈ ਨਿਵਾਸਾ, ਪਾਣੀ ਪਾਵਕ ਤਿਨ ਹੈ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹਿ ਡੂਬੀ ਅਦੇ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲਿਆ। ਵਿਸਰਨ ਨਾਲ ਕੀ ਹੁੰਦਾ, ਭੁੱਲਣ ਨਾਲ ਕੀ ਹੁੰਦਾ, ਵਿਸਰਨ ਦੇ ਨਾਲ ਭੁੱਲਣ ਦੇ ਨਾਲ ਕੀ ਹੁੰਦਾ? ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਨੇ, ਹਰ ਵਿਸਰਤ ਤੇਰੇ ਗੁਣ ਗਲੇ ਆ। ਕੋਈ ਚੀਜ਼ ਜਿਵੇਂ ਗਲ ਜਾਂਦੀ ਹੈ, ਖਰਾਬ ਹੋ ਜਾਂਦੀ ਹੈ, ਕੋਈ ਫਲ ਫਰੂਟ ਪਿਆ ਹੋਵੇ ਕਹਿੰਦੇ ਗਲ ਗਿਆ, ਖਰਾਬ ਹੋ ਗਿਆ, ਇੱਦਾਂ ਹੀ ਜਦੋਂ ਮਨੁੱਖ ਵਾਹਿਗੁਰੂ ਨੂੰ ਭੁੱਲ ਜਾਂਦਾ ਹੈ, ਵਿਸਾਰ ਦਿੰਦਾ ਹੈ, ਤਾਂ ਉਹਦੇ ਅੰਦਰਲੇ ਗੁਣ ਗਲਦੇ ਜਾਂਦੇ ਆ, ਖਤਮ ਹੁੰਦੇ ਜਾਂਦੇ। ਗੁਣ ਕੀ ਨੇ ਮਨੁੱਖ ਦੇ ਅੰਦਰ? ਆਪਾਂ ਪਿਛਲੇ ਦਿਨੇ ਵਿਚਾਰ ਕੀਤੀ ਸੀ ਵੀ ਮਨੁੱਖ ਦੀ ਦੇਹੀ ਨੂੰ ਬਾਣੀ ਦੇ ਵਿੱਚ ਸਤਿਕਾਰ ਵੀ ਬਹੁਤ ਦਿੱਤਾ ਹੈ, ਕਿਉਂਕਿ ਇਸ ਸਰੀਰ 'ਚ ਆ ਕੇ ਇਨਸਾਨ ਐਡੇ ਵੱਡੇ ਮਹਾਨ ਕਾਰਜ ਕਰ ਸਕਦਾ ਹੈ ਜਿਹਦੇ ਨਾਲ ਦੁਨੀਆ ਦਾ, ਸੰਸਾਰ ਦਾ, ਕੌਮ ਦਾ ਭਲਾ ਹੁੰਦਾ। ਅਤੇ ਗੁਰੂ ਨੇ ਉਹ ਰਸਤੇ ਪਾਏ। ਇਸੇ ਸਰੀਰ 'ਚ ਆ ਕੇ ਮਨੁੱਖ ਵੱਡੇ ਵੱਡੇ ਪਾਪ ਕਮਾ ਸਕਦਾ, ਜਿਹੜਾ ਪਾਪ ਕੋਈ ਜਾਨਵਰ, ਕੋਈ ਪਸ਼ੂ ਪੰਛੀ ਨਹੀਂ ਕਰ ਸਕਦਾ। ਤਾਂ ਇਸ ਸਰੀਰ ਨੂੰ, ਇਸ ਦੇਹੀ ਨੂੰ ਫਿਰ ਪਸ਼ੂਆਂ ਨੂੰ ਵੀ ਮਾੜੀ ਕਿਹਾ। ਤਾਂ ਹੁਣ ਉਹ ਜਿਹੜੇ ਗੁਣ ਨੇ, ਗੁਰਬਾਣੀ ਨੇ ਇੱਥੋਂ ਤੱਕ ਕਿਹਾ ਵੀ ਇੰਨੇ ਜ਼ਿਆਦਾ ਗੁਣ, ਇੰਨੀ ਜ਼ਿਆਦਾ ਵਾਹਿਗੁਰੂ ਨੇ ਸਮਰੱਥਾ ਰੱਖੀ ਹੈ ਸਰੀਰ ਦੇ ਅੰਦਰ ਵੀ ਜੇ ਤੂੰ ਚੱਲਦਾ ਜਾਏ, ਚੱਲਦਾ ਜਾਏ, ਗੁਣ ਗਾਉਂਦਾ ਜਾਏ, ਗੁਣ ਧਾਰਨ ਕਰਦਾ ਜਾਏ, ਇੱਕ ਦਿਨ ਤੋਂ ਗੁਣਾਂ ਦੇ ਖਜ਼ਾਨੇ ਵਾਹਿਗੁਰੂ ਦਾ ਰੂਪ ਹੋ ਸਕਦਾ ਹੈ। ਐਡੀ ਬਖਸ਼ਿਸ਼ ਰੱਖੀ ਹੈ ਸਰੀਰ 'ਚ। ਜਿਵੇਂ ਵਾਹਿਗੁਰੂ ਨੂੰ ਜਿਹੜੇ ਗੁਣਾਂ ਦਾ ਮਾਲਕ ਕਿਹਾ ਜਾਂਦਾ, ਦਿਆਲੂ ਹੈ, ਕਿਰਪਾਲੂ ਹੈ। ਹੁਣ ਜੇ ਇਹ ਗੱਲਾਂ ਮਨ ਦੇ ਵਿੱਚ ਚੇਤੇ ਰੱਖੇ ਤਾਂ ਆਪਣੇ ਅੰਦਰ ਵੀ ਕੋਈ ਦਿਆਲਤਾ ਅਤੇ ਕਿਰਪਾਲਤਾ ਆਵੇਗੀ। ਜੇ ਵਾਹਿਗੁਰੂ ਨੂੰ ਦਾਤਾ ਕਿਹਾ ਜਾਂਦਾ ਤਾਂ ਆਪਣੇ ਅੰਦਰ ਵੀ ਆਏਗਾ, ਜਦੋਂ ਰੱਬ ਦਾਤਾ ਹੈ ਤਾਂ ਮੈਂ ਵੀ ਇਹ ਗੁਣ ਧਾਰਨ ਕਰਾਂ, ਮੈਂ ਵੀ ਮੰਗਦਾਨ ਬਣਾਂ, ਕਿਸੇ ਨੂੰ ਕੁਝ ਦੇਣ ਵਾਲੀ ਬਣ। ਜੇ ਵਾਹਿਗੁਰੂ ਬਖਸ਼ਣ ਆ ਰਹੇ ਤਾਂ ਮੈਂ ਵੀ ਬਖਸ਼ਣ ਵਾਲੇ ਬਣਾਂ ਕਿਸੇ ਦੇ ਆਪਣਾ। ਜਿਵੇਂ ਬਾਈਬਲ ਦੇ ਵਿੱਚ ਇੱਕ ਸਾਖੀ ਆਉਂਦੀ ਹੈ, ਮਸੀਹ ਨੂੰ ਪੁੱਛਿਆ ਕਹਿੰਦੇ ਕਿਹੜੇ ਬਖਸ਼ੇ ਜਾਣਗੇ, ਮਸੀਹ ਨੂੰ ਪੁੱਛਿਆ ਕੌਣ ਬਖਸ਼ਿਆ ਜਾਏਗਾ। ਉਹਨੇ ਉੱਥੇ ਇੱਕ ਸਮਝਾਉਣ ਲਈ ਆਪਣੇ ਚੇਲਿਆਂ ਨੂੰ ਇੱਕ ਵਾਰਤਾ, ਇੱਕ ਸਾਖੀ ਸੁਣਾਈ। ਮਸੀਹ ਨੇ ਸਾਖੀ ਸੁਣਾਈ, ਕਹਿੰਦਾ ਇੱਕ ਕੋਈ ਤਕੜਾ ਜ਼ਿਮੀਂਦਾਰ ਸੀ, ਲੈਂਡਲੋਰਡ ਸੀ, ਉਹਦੇ ਕੋਲ ਕੋਈ ਬੰਦਾ ਆਇਆ, ਉਹ ਆ ਕੇ ਬੜਾ ਰੋਇਆ, ਗਿੜਗਿੜਾਇਆ, ਕਹਿੰਦਾ ਵੀ ਤੁਸੀਂ ਤਾਂ ਐਡੇ ਵੱਡੇ, ਤੁਹਾਡੇ ਕੋਲ ਸਭ ਕੁਝ ਹੈ ਪਰਮਾਤਮਾ ਦਾ ਦਿੱਤਾ, ਮੈਂ ਗਰੀਬ ਬੰਦਾ, ਮੈਂ ਤੁਹਾਡਾ ਕਰਜ਼ਾ ਵਾਪਸ ਕਰਨਾ ਸੀ ਅਤੇ ਮੈਂ ਕਰ ਨਹੀਂ ਸਕਦਾ, ਮਿੰਨਤ ਹੈ ਮੇਰੀ, ਮੈਨੂੰ ਮਾਫ਼ ਕਰ ਦਿਉ, ਮੇਰਾ ਇਹ ਕਰਜ਼ਾ ਮਾਫ਼ ਕਰ ਦਿਉ।
ਚੱਲ ਜਦੋਂ ਜ਼ਿਆਦਾ ਹੀ ਉਹਦੇ ਅੱਗੇ ਝੁਕਿਆ, ਬੇਨਤੀਆਂ ਕੀਤੀਆਂ, ਉਹਨੂੰ ਤਰਸ ਆ ਗਿਆ, ਕਹਿੰਦਾ ਚੱਲ ਠੀਕ ਹੈ ਤੇਰਾ ਕਰਜ਼ਾ ਮਾਫ਼ ਕੀਤਾ। ਉਹਨੇ ਅਸੀਸਾਂ ਦਿੱਤੀਆਂ, ਬੜੇ ਨਿਮਰ ਭਾਵ ਦੇ ਵਿੱਚ ਉਹਦੇ ਅੱਗੇ ਸਿਰ ਝੁਕਾਇਆ, ਹੱਥ ਬੰਨ੍ਹੇ, ਅਸੀਸਾਂ ਦਿੱਤੀਆਂ ਅਤੇ ਵਾਪਸ ਜਾ ਰਿਹਾ। ਹੁਣ ਜਿਹੜਾ ਤਕੜਾ ਲੈਂਡ ਲਾਰਡ ਸੀ ਨਾ, ਉਹਦੇ ਘਰ ਦੇ ਵਿੱਚ ਕੰਮ ਕਰਨ ਵਾਲੇ ਵੀ ਬਹੁਤ ਨੌਕਰ ਸੀਗੇ, ਤਾਂ ਉਹਨਾਂ ਚੋਂ ਇੱਕ ਕਿਸੇ ਨੌਕਰ ਨੇ ਇਹ ਬੰਦੇ ਤੋਂ ਅੱਗੇ ਪੈਸੇ ਲਏ ਹੋਏ ਸੀ ਜਿਹੜਾ ਆਪਣੇ ਮਾਫ਼ ਕਰਾ ਕੇ ਜਾ ਰਿਹਾ ਸੀ। ਇਹ ਤਾਂ ਹੁਣ ਖੁਸ਼ ਹੋ ਗਿਆ ਵੀ ਜਿਹੜੇ ਆਪਾਂ ਮੋੜਨੇ ਸੀ ਉਧਰੋਂ ਤਾਂ ਫ੍ਰੀ ਹੋ ਗਏ, ਹੁਣ ਜਾਂਦਾ ਹੋਇਆ ਜਿਹਦੇ ਤੋਂ ਲੈਣੇ ਸੀ ਉਹਦੇ ਅੱਗੇ ਆਕੜ ਗਿਆ। ਕਹਿੰਦਾ ਗੱਲ ਸੁਣੋ, ਏ ਤੇਰੇ ਨਾਲ ਜਿਹੜਾ ਹਿਸਾਬ ਰਹਿੰਦਾ ਹੈ ਉਹ ਛੇਤੀ ਕਲੀਅਰ ਕਰ। ਉਹਦੇ ਕੋਲ ਉੱਧਰੋਂ ਹੱਥ ਜੋੜ ਕੇ ਆਇਆ ਮੋਮ ਦੀ ਤਰ੍ਹਾਂ ਨਿਮਰਤਾ 'ਚ, ਇੱਧਰ ਆ ਕੇ ਚੌਧਰੀ ਬਣ ਗਿਆ। ਇਹ ਆਵਾਜ਼ ਉਸ ਮਾਲਕ ਨੇ ਸੁਣ ਲਈ ਜਿਹਨੇ ਮਾਫ਼ ਕੀਤਾ ਸੀ। ਉਹਨੇ ਉਸੇ ਵੇਲੇ ਆਵਾਜ਼ ਮਾਰੀ, ਕਹਿੰਦਾ ਇੱਧਰ ਆ। ਤੂੰ ਗਿਆ ਉੱਧਰ ਨੂੰ, ਕਹਿੰਦਾ ਤੇਰਾ ਕੋਈ ਕਰਜ਼ਾ ਨਹੀਂ ਮਾਫ਼ ਕੀਤਾ, ਤੂੰ ਦੇਣੇ ਆ ਮੇਰੇ। ਬੜੇ ਹੱਥ ਜੋੜੇ, ਤੁਸੀਂ ਤਾਂ ਕਿਹਾ ਸੀ ਜੀ ਮਾਫ਼ ਕਰਤਾ। ਕਹਿੰਦਾ ਨਹੀਂ, ਮੈਂ ਜਦ ਤੇਰਾ ਇੰਨਾ ਮਾਫ਼ ਕੀਤਾ ਤੂੰ ਉਹਦਾ ਰੱਤੀ ਭਰ ਤੇਰੇ ਤੋਂ ਅੱਗੇ ਕਿੰਨਾ ਕੁ ਲਿਆ ਹੋਊ, ਤੂੰ ਗਰੀਬ ਬੰਦਾ ਹੈ, ਤੇਰੇ ਤੋਂ ਅੱਗੇ ਉਹਨੇ ਕਿੰਨਾ ਕੁ ਲਿਆ ਹੋਊ, ਜਿਹਨੇ ਤੇਰੇ ਤੋਂ ਲਿਆ ਉਦੋਂ ਵੀ ਗਰੀਬ ਹੈ, ਤੂੰ ਉਹਦੇ ਉੱਪਰ ਹੋਰ ਰੋ ਮਾਰਨਾ, ਤੇਰਾ ਵੀ ਮਾਫ਼ ਨਹੀਂ ਹੋਏਗਾ। ਤਾਂ ਉੱਥੇ ਜਾ ਕੇ ਸਿੱਖਿਆ ਦਿੱਤੀ ਮਸੀਹ ਨੇ, ਕਹਿੰਦਾ ਜੇ ਤੁਸੀਂ ਆਪਣੇ ਮਾਫ਼ ਕਰਾਉਣੇ ਚਾਹੁੰਦੇ ਹੋ ਤਾਂ ਤੁਹਾਨੂੰ ਦੂਜਿਆਂ ਦੇ ਵੀ ਮਾਫ਼ ਕਰਨੇ ਆਉਣੇ ਚਾਹੀਦੇ। ਹੁਣ ਬੰਦਾ ਕਹਿੰਦਾ ਮੇਰੇ ਤਾਂ ਰੱਬਾ ਤੂੰ ਗੁਨਾਹ ਮਾਫ਼ ਕਰਦੇ ਪਰ ਮੈਂ ਨਹੀਂ ਕਰਨੇ। ਦੂਜਿਆਂ ਨੂੰ ਕਹਿੰਦਾ ਮੇਰੀਆਂ ਗੱਲਾਂ ਨਾ ਚਿਤਾਰਿਓ, ਚੱਲ ਪਿੱਛੇ ਜਿਹੜੀ ਗੱਲ ਕੋਈ ਹੋ ਗਈ ਵਾਧਾ ਘਾਟਾ ਹੋ ਗਿਆ, ਪਰ ਆਪ ਜ਼ਰੂਰ ਚਿਤਾਰਦਾ ਦੂਸਰੇ ਦੀ ਗੱਲ। ਤੋ ਸਾਧ ਸੰਗਤ ਜੀ, ਮਨੁੱਖ ਦੀ ਬਿਰਤੀ ਇਸ ਤਰ੍ਹਾਂ ਦੀ ਹੈ। ਮਹਾਰਾਜ ਨੇ ਬਾਣੀ 'ਚ ਲਿਖਿਆ ਗਰੀਬਾਂ ਉੱਪਰ ਜੇ ਖਿੰਜੈ ਦਾੜੀ ਪਾਰ ਬ੍ਰਹਮ ਸਾਹਿਬ ਅਗਨਮੈ ਸਾੜੀ। ਤੋ ਸਾਧ ਸੰਗਤ ਜੀ, ਇਹ ਹੈ ਮਨੁੱਖ ਜੇ ਰੱਬ ਨੂੰ ਬਖਸ਼ਿੰਦ ਕਹਿੰਦਾ ਵੀ ਬਖਸ਼ ਦੇ ਤਾਂ ਆਪਣੇ ਅੰਦਰ ਵੀ ਉਹ ਸੁਭਾਅ ਲੈ ਕੇ ਗੁਣ ਲੈ ਕੇ, ਜੇ ਉਹਨਾਂ ਗੁਣਾਂ ਨੂੰ ਆਪਣੇ ਅੰਦਰ ਲੈ ਕੇ ਆਏਗਾ ਤੇ ਗੁਰਬਾਣੀ ਇਹ ਗੱਲ ਕਹਿੰਦੀ ਆ ਗੁਣ ਕਹਿ ਗੁਣੀ ਸਮਾਵਣਿਆ, ਤੂੰ ਗੁਣ ਕਹਿੰਦਾ ਕਹਿੰਦਾ ਗੁਣਾਂ ਦੇ ਖਜ਼ਾਨੇ 'ਚ ਸਮਾ ਜਾਏਗਾ। ਰਿੱਧਾ ਅਮਲ ਜੇ ਕੀਤੇ ਦੁਨੀਆਂ ਵਿੱਚ ਦਰਗਾਹ ਆਏ ਕੰਮ। ਪਰ ਹੁੰਦਾ ਕੀ ਹੈ, ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਬਚਨ ਆਪਾਂ ਲਿਆ ਵਿੱਚ ਪ੍ਰਮਾਣ ਲਿਆ, ਉਹਨੂੰ ਕਹਿੰਦੇ ਨੇ ਪ੍ਰਮਾਣ ਲੈਣਾ। ਜਿਹੜੀ ਗੱਲ ਚੱਲ ਰਹੀ ਹੈ ਉਸ ਗੱਲ ਨੂੰ ਹੋਰ ਪ੍ਰਮਾਣਿਕ ਕਰਨ ਲਈ ਬਾਣੀ 'ਚੋਂ ਹੋਰ ਪੰਕਤੀ ਲੈ ਲੈਣੀ। ਮਹਾਰਾਜ ਸੋਦਰ ਰਹਿਰਾ ਸਾਹਿਬ ਦੇ ਸ਼ਬਦ 'ਚ ਕਹਿੰਦੇ ਨੇ ਹਰ ਵਿਸਰਤ ਤੇਰੇ ਗੁਣ ਗਲਿਆ। ਜਦੋਂ ਮਨੁੱਖ ਦੇ ਅੰਦਰੋਂ ਰੱਬ ਵਿਸਰ ਜਾਂਦਾ ਕੀ ਨੁਕਸਾਨ ਹੁੰਦਾ ਹੈ, ਉਹ ਰੱਬ ਦੇ ਗੁਣ ਗਾਉਣ ਵਾਲੀ ਗੱਲ ਭੁੱਲ ਜਾਂਦਾ। ਉਹ ਜਦੋਂ ਗੁਣਾਂ ਤੋਂ ਟੁੱਟ ਗਿਆ, ਜਿਹੜੇ ਅੰਦਰ ਗੁਣਾਂ ਵਾਲੀ ਗੱਲ ਚੱਲਣੀ ਸੀ, ਜਿਹੜੀ ਮਨ ਦੇ ਵਿੱਚ ਕਦੇ ਖਿਆਲ ਆਉਣਾ ਸੀ, ਉਹ ਚੀਜ਼ਾਂ ਗਲਣ ਲੱਗ ਜਾਂਦੀਆਂ, ਖਤਮ ਹੋਣ ਲੱਗ ਜਾਂਦੀਆਂ। ਜਦੋਂ ਇਕੱਲਾ ਦੁਨੀਆਂ 'ਚ ਵਿਚਰ ਰਿਹਾ ਤਾਂ ਫਿਰ ਦੁਨੀਆਂ ਦਾ ਈਰਖਾ ਦੁਆਇਸ਼ ਵਾਧਾ ਘਾਟਾ ਉਹੀ ਗੱਲਾਂ ਬਸ ਦਿਮਾਗ 'ਚ ਚੱਲੀ ਜਾਂਦੀ ਹੈ, ਗੁਣਾਂ ਵਾਲੇ ਪਾਸੇ ਗਲਦਾ ਜਾਂਦਾ। ਤਾਂ ਮਹਾਰਾਜ ਕਹਿੰਦੇ ਭੁੱਲਣਾ ਨਹੀਂ ਚਾਹੀਦਾ। ਭੁੱਲਣ ਦੇ ਨਾਲ ਪਹਿਲੀ ਗੱਲ ਗੁਣ ਗਲ ਜਾਂਦੇ ਨੇ, ਜਦੋਂ ਗੁਣ ਗਲ ਕੇ ਪਿੱਛੇ ਔਗਣ ਹੀ ਰਹਿ ਗਏ, ਅਤੇ ਔਗਣਾਂ ਤੋਂ ਕੋਈ ਸੁਖੀ ਨਹੀਂ ਹੋ ਸਕਦਾ। ਦੂਜੀ ਗੱਲ ਭੁੱਲਣ ਦੇ ਨਾਲ ਕੀ ਹੁੰਦਾ ਹੈ, ਰਹਿਰਾ ਸਾਹਿਬ ਦੇ ਪਹਿਲੇ ਸ਼ਬਦ 'ਚ ਹੀ ਆ ਗਿਆ, ਭੁੱਲਣ ਦੇ ਨਾਲ ਦੂਜੀ ਗੱਲ, ਪਹਿਲੀ ਗੱਲ ਗੁਣ ਭੁੱਲ ਗਲ ਜਾਂਦੇ ਨੇ ਅੰਦਰੋਂ, ਚੰਗਿਆਈ ਨੇਕੀ ਦੀ ਗੱਲ ਖਤਮ ਹੋਣ ਲੱਗ ਜਾਂਦੀ ਹੈ। ਜਿਉਂ ਜਿਉਂ ਭੁੱਲਦੇ ਜਾਈਏ ਮਹਾਰਾਜ ਕਹਿੰਦੇ ਮੌਤ ਹੋ ਜਾਂਦੀ ਹੈ।
ਮਹਾਰਾਜ ਦਾ ਬਚਨ ਹੈ ਪਹਿਲੇ ਪਾਤਸ਼ਾਹ ਦਾ, ਆਖਾਂ ਜੀਵਾਂ ਵਿਸਰੈ ਮਰ ਜਾਓ। ਜਦੋਂ ਤੈਨੂੰ ਵਿਸਾਰ ਦਿੰਦੇ ਆ ਤੇ ਮਰ ਜਾਈਦਾ। ਮਰਨਾ ਕਿਵੇਂ? ਹੁਣ ਕਿਵੇਂ ਮਨੁੱਖ ਮਰ ਜਾਂਦਾ ਜਿਹੜਾ ਵਿਸਾਰ ਹੀ ਦਿੰਦਾ, ਭੁਲਾ ਦਿੰਦਾ। ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਜਦੋਂ ਭਾਈ ਲਾਲੋ ਜੀ ਕੋਲ ਗਏ, ਉਸ ਵੇਲੇ ਮਲਕ ਭਾਗੋ ਨੇ ਸੱਦਾ ਦਿੱਤਾ, ਕਈ ਵਾਰੀ ਬੇਨਤੀਆਂ ਕੀਤੀਆਂ, ਮੇਰੇ ਕੋਲ ਆਓ, ਮੈਂ ਵੱਡਾ ਬ੍ਰਹਮ ਭੋਜ ਕੀਤਾ। ਮਹਾਰਾਜ ਨਹੀਂ ਗਏ। ਅਖੀਰ ਜਦੋਂ ਬਹੁਤਾ ਕਿਹਾ, ਗੁਰੂ ਸਾਹਿਬ ਚਲੇ ਗਏ ਅਤੇ ਮਹਾਰਾਜ ਨੂੰ ਕਹਿੰਦਾ ਵੀ ਆ ਛਕੋ ਭੰਡਾਰਾ, ਪੂੜੀਆਂ ਬਣੀਆਂ, ਖੀਰ ਬਣੀ ਹੋਈ ਛਕੋ। ਮਹਾਰਾਜ ਕਹਿੰਦੇ ਵੀ ਤੂੰ ਚਲੋ ਵਾਰੀ ਵਾਰੀ ਕਿਹਾ ਅਸੀਂ ਆ ਗਏ, ਪਰ ਤੇਰਾ ਅਸੀਂ ਛਕਣਾ ਨਹੀਂ ਕੁਛ। ਕਹਿੰਦਾ ਕਿਉਂ ਮਹਾਰਾਜ? ਗੁਰੂ ਸਾਹਿਬ ਕਹਿੰਦੇ ਇਹਨੂੰ ਖਾ ਕੇ ਮੌਤ ਹੋ ਜਾਂਦੀ ਹੈ, ਇਹਨੂੰ ਖਾ ਕੇ ਮਰ ਜਾਏਗਾ। ਹੱਸਣ ਲੱਗ ਗਿਆ ਮਲਕ ਭਾਗੋ। ਕਹਿੰਦਾ ਮਹਾਰਾਜ, ਉੱਦਾਂ ਤੁਸੀਂ ਬੜੇ ਵਿਦਵਾਨ ਅਤੇ ਸਿਆਣੇ ਲੱਗਦੇ, ਪਰ ਕਿੱਦਾਂ ਦੀ ਗੱਲ ਕਰ ਦਿੱਤੀ? ਮੈਂ ਤਾਂ ਰੋਜ਼ ਹੀ ਇਹੋ ਜਿਹਾ ਵਧੀਆ 36 ਪ੍ਰਕਾਰ ਦੇ ਭੋਜਨ ਛਕਦਾ ਹੈ, ਮੇਰਾ ਸਰੀਰ ਦੇਖੋ ਹੱਟਾ ਕੱਟਾ ਰਿਸ਼ਟ ਪੁਸ਼ਟ, ਮੇਰੀ ਤਾਂ ਕੋਈ ਮੌਤ ਨਹੀਂ ਹੋਈ। ਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ ਕਹਿੰਦੇ ਮਲਕ ਭਾਗੋ, ਮੈਂ ਮੌਤ ਦੀ ਗੱਲ ਨਹੀਂ ਕਰ ਰਿਹਾ ਜਿਹੜੀ ਤੂੰ ਸਮਝ ਰਹੀ ਉਹਦੀ। ਮਹਾਰਾਜ ਫੇਰ ਕਿਹੜੀ ਮੌਤ ਦੀ ਗੱਲ ਕਰਦੇ ਹੋ? ਗੁਰੂ ਗਰੀਬ ਨਿਵਾਸ ਕਹਿੰਦੇ ਮਲਕ ਭਾਗੋ, ਮੈਂ ਸਰੀਰ ਦੀ ਮੌਤ ਦੀ ਗੱਲ ਨਹੀਂ ਕਰਦਾ, ਮੈਂ ਜ਼ਮੀਰ ਦੀ ਮੌਤ ਦੀ ਗੱਲ ਕਰਦਾ। ਤੇਰੀ ਜਿਹੜੀ ਕਮਾਈ ਹੈ ਬੇਈਮਾਨੀ ਅਤੇ ਠੱਗੀ ਦੀ ਕਮਾਈ ਹੈ, ਹੁਣ ਤੂੰ ਤਾਂ ਖਾ ਰਿਹਾ। ਹੁਣ ਜਿਹੜਾ ਕੋਈ ਸਾਡੇ ਵਰਗਾ ਵੀ ਤੇਰੇ ਕੋਲ ਆ ਕੇ ਲੱਗਿਆ ਵੀ ਵਧੀਆ ਵਧੀਆ ਪਕਵਾਨ ਖਾਈਏ, ਉਹ ਵੀ ਜਦੋਂ ਖਾਣ ਲੱਗਿਆ ਉਹਨੂੰ ਚਸਕਾ ਪੈ ਜਾਊ ਤੇਰੇ ਕੋਲ ਬੈਠਣ ਦਾ, ਤੇਰੀ ਹਾਂ ਚ ਹਾਂ ਮਿਲਾਉਣ ਦਾ। ਜਿਵੇਂ ਤੇਰੀ ਜ਼ਮੀਰ ਮਰੀ ਹੋਈ ਹੈ, ਉੱਦਾਂ ਤੇਰੇ ਨਾਲ ਬੈਠਣ ਵਾਲੇ ਦੀ ਵੀ ਜ਼ਮੀਰ ਮਰਨ ਲੱਗ ਜਾਏਗੀ। ਤੂੰ ਲੋਕਾਂ ਦਾ ਹੱਕ ਮਾਰ ਕੇ ਖਾਂਦਾ, ਤੂੰ ਪਰਾਇਆ ਹੱਕ ਮਾਰ ਕੇ ਖਾਂਦਾ। ਮਲਕ ਭਾਗੋ, ਮੈਂ ਇੱਦਾਂ ਦੀ ਕਮਾਈ ਨਹੀਂ ਖਾ ਸਕਦਾ, ਇਹਦੇ ਨਾਲ ਮੌਤ ਹੋ ਜਾਂਦੀ ਹੈ ਮੌਤ। ਤੋ ਸਾਧ ਸੰਗਤ ਜੀ, ਜਿਹਨੂੰ ਪਾਪ ਕਰਨ ਦੀ ਆਦਤ ਪੈ ਗਈ, ਗੁਰਬਾਣੀ ਨੇ ਫਿਰ ਉਹਨੂੰ ਕਿਹਾ ਵੀ ਉਹ ਜਿਉਂਦੇ ਜੀ ਮਰਿਆ ਹੋਇਆ, ਜਿਹਦੇ ਅੰਦਰੋਂ ਬਿਲਕੁਲ ਭੁੱਲੇ ਗਿਆ ਮਰਿਆ ਹੋਇਆ ਉਹਨੂੰ ਕਿਹਾ, ਤੇ ਇਸੇ ਨੂੰ ਇਹ ਗੁਰਬਾਣੀ ਨੇ ਪ੍ਰੇਤ ਹੋਣਾ ਕਿਹਾ, ਭੂਤ ਪ੍ਰੇਤ। ਕਬੀਰ ਸਾਹਿਬ ਮਹਾਰਾਜ ਦਾ ਸਲੋਕ ਆਉਂਦਾ ਬਾਣੀ 'ਚ, ਕਈ ਜਗ੍ਹਾ ਪ੍ਰਮਾਣ ਆਉਂਦਾ, ਜਿਹੜਾ ਕਹਿੰਦੇ ਭੂਤ ਪ੍ਰੇਤ ਆ ਵੀ ਦੁਖੀ ਕਰਦਾ, ਉਹ ਕਹਿੰਦੇ ਵੀ ਦੁਖੀ ਕਿਹੜੀ ਚੀਜ਼ ਕਰਦੀ ਹੈ ਤੁਹਾਨੂੰ? ਦੁਖੀ ਉਹ ਬੰਦਾ ਕਰੇਗਾ ਜਿਹਦੇ ਅੰਦਰ ਸੇਵਾ ਵਾਲੀ ਬਿਰਤੀ ਨਹੀਂ, ਜਿਹਦੇ ਅੰਦਰ ਸਿਮਰਨ ਵਾਲੀ ਬਿਰਤੀ ਨਹੀਂ, ਜਿਹਦੇ ਅੰਦਰ ਕੋਈ ਰੱਬ ਦਾ ਗੁਣ ਨਹੀਂ ਵਸਿਆ ਨਾ, ਉਹੀ ਭੂਤ ਪ੍ਰੇਤ ਨੇ। ਕਬੀਰ ਜਿਹੇ ਘੱਟ ਸਾਧਨਾ ਸੇਵੀਆ ਹਰ ਕੀ ਸੇਵਾ ਨਾ ਹੈ, ਮਰ ਹੱਟ ਤੇ ਘਰ ਸਾਰਖੇ ਭੂਤ ਵਸੇ ਤਿਨ ਮਾਹੇ। ਜਿੱਥੇ ਇੱਦਾਂ ਦੀ ਗੱਲ ਨਹੀਂ ਨਾ, ਉਹ ਘਰ ਦੇ ਵਿੱਚ ਹੀ ਕਹਿੰਦੇ ਜਿਹੜੇ ਵਸਣ ਵਾਲੇ ਆ ਭੂਤ ਪ੍ਰੇਤ ਆ। ਹੁਣ ਆਪਣੇ ਦਿਮਾਗਾਂ 'ਚ ਦੂਜੀਆਂ ਗੱਲਾਂ ਨਹੀਂ ਨਿਕਲਦੀਆਂ ਜਿਹੜੀਆਂ ਪਾਈਆਂ ਹੋਈਆਂ ਵੀ ਉਹ ਭੂਤ ਹੁੰਦਾ, ਉਹ ਪ੍ਰੇਤ ਹੁੰਦਾ। ਬਾਣੀ ਉਹਨਾਂ ਚੀਜ਼ਾਂ ਵੱਲ ਨਹੀਂ, ਬਾਣੀ ਆਹ ਚੀਜ਼ਾਂ ਵੱਲ ਲੈ ਕੇ ਜਾਂਦੀ ਹੈ। ਆਪਣੀ ਜ਼ਿੰਦਗੀ ਵੱਲ ਜਦੋਂ ਆਪਾਂ ਨਿਗਾਹ ਮਾਰੀਏ, ਜਿੱਥੇ ਵੀ ਕਿਸੇ ਨੇ ਧੋਖਾ ਦਿੱਤਾ ਹੋਊ, ਕਿਸੇ ਬੰਦੇ ਨੇ ਦਿੱਤਾ, ਪੈਸੇ ਮਾਰੇ ਹੋਣੇ ਕਿਸੇ ਨਾ ਕਿਸੇ ਸਾਥੀ ਨੇ, ਬੰਦੇ ਨਹੀਂ ਮਾਰੇ ਹੋਣੇ ਨਾਲ ਦੇ, ਜਿਹਨੇ ਕਿਸੇ ਨੇ ਤੁਹਾਡੀ ਕਿਤੇ ਇਨਸਲਟ ਕਰਾਈ ਹੋਣੀ ਕਿਤੇ ਨਾ ਕਿਤੇ, ਆਪਣੇ ਕੋਈ ਸੰਗੀ ਸਾਥੀ ਕੋਈ ਹੋਊਗਾ, ਹੋਰ ਪ੍ਰੇਤ ਕਿਹਨੂੰ ਕਹਿੰਦੇ ਨੇ? ਭੂਤ ਪ੍ਰੇਤ ਇਹੀ ਚੀਜ਼ਾਂ ਨੂੰ ਤਾਂ ਕਹਿੰਦੇ ਆ ਵੀ ਉਹਨਾਂ ਦੇ ਆਉਣ ਨਾਲ ਨੁਕਸਾਨ ਹੋ ਜਾਂਦਾ। ਇੱਦਾਂ ਕਹਿੰਦੇ ਸੀ ਨਾ, ਜਿੱਥੇ ਭੂਤ ਪ੍ਰੇਤ ਦਾ ਵਾਸਾ ਹੋਵੇ ਸ਼ਾਂਤੀ ਨਹੀਂ ਹੁੰਦੀ, ਨੁਕਸਾਨ ਹੋ ਜਾਂਦਾ, ਵਾਧਾ ਨਹੀਂ ਹੁੰਦਾ, ਆਹੀ ਗੱਲਾਂ ਕਹਿੰਦੇ।
ਇਹ ਗੱਲਾਂ ਕੌਣ ਰੋਕ ਰਿਹਾ ਹੈ? ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਜਿਨ੍ਹਾਂ ਦੇ ਅੰਦਰੋਂ ਰੱਬ ਵਾਹਿਗੁਰੂ ਪਰਮਾਤਮਾ ਭੁੱਲ ਗਿਆ ਹੈ, ਉਹ ਬੰਦੇ ਹੀ ਐਸੇ ਬਣ ਗਏ, ਉਹ ਦੂਜਿਆਂ ਦੇ ਲਈ ਭੂਤ ਪ੍ਰੇਤ ਬਣ ਗਏ। ਉਹਨਾਂ ਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਮਰੇ ਹੋਏ। ਮਰਨਾ ਜ਼ਮੀਰ ਦਾ ਮਰਨਾ, ਅੰਦਰੋਂ ਉਹਨਾਂ ਦੇ ਚੀਜ਼ ਉੱਠਣੋਂ ਹੀ ਹਟ ਗਈ ਵੀ ਅਸੀਂ ਕੀ ਕਰ ਰਹੇ ਹਾਂ, ਇਹ ਚੀਜ਼ ਅੰਦਰੋਂ ਪੈਦਾ ਹੀ ਨਹੀਂ ਹੋ ਰਹੀ, ਆਪਣੇ ਮਨ 'ਚ ਝਾਤੀ ਮਾਰਨ ਵਾਲੀ ਗੱਲ ਪੈਦਾ ਨਹੀਂ ਹੋ ਰਹੀ। ਹੁਣ ਇੱਦਾਂ ਦੇ ਜਿਹੜੇ ਮਨੁੱਖ ਨੇ ਸਾਧ ਸੰਗਤ ਜੀ, ਦੁਨੀਆਂ ਦੇ ਵਿੱਚ ਜ਼ਿਆਦਾ ਇਸ ਤਰ੍ਹਾਂ ਦੇ ਨੇ, ਬਹੁਤੀ ਦੁਨੀਆਂ ਇੱਦਾਂ ਦੀ ਹੈ, ਤਾਂ ਹੀ ਸ਼ਾਂਤੀ ਜਾਂ ਟਿਕਾਓ ਨਹੀਂ ਹੈ, ਸਹੂਲਤਾਂ ਨੇ ਸੁੱਖ ਨਹੀਂ ਹੈ। ਮੈਂ ਸ਼ਬਦ ਰਿਪੀਟ ਕਰਦੇ ਹਾਂ, ਸੰਸਾਰ ਦੇ ਕੋਲ ਸਹੂਲਤਾਂ ਨੇ ਸੁੱਖ ਨਹੀਂ ਹੈ। ਆਪਾਂ ਵੀ ਜਿੰਨੇ ਆਪਾਂ ਮਿਹਨਤ ਕਰਦੇ ਹਾਂ, ਜੇ ਆਪਾਂ ਗੁਰੂ ਪਰਮੇਸ਼ਰ ਤੋਂ ਟੁੱਟੇ ਹੋਏ, ਆਪਾਂ ਸਹੂਲਤਾਂ ਇਕੱਠੀਆਂ ਕਰ ਸਕਦੇ ਹਾਂ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਗਰਮੀ ਅਤੇ ਸਰਦੀ ਮੁਤਾਬਕ ਆਪਾਂ ਕੱਪੜੇ ਵਧੀਆ ਖਰੀਦ ਕੇ ਪਾ ਸਕਦੇ ਹਾਂ, ਆਪਣਾ ਘਰ ਉਸ ਵਾਸਤੇ ਹਿਸਾਬ ਦਾ ਬਣਾ ਸਕਦੇ ਹਾਂ, ਸਹੂਲਤਾਂ ਆਉਣ ਜਾਣ ਲਈ ਸਾਧਨ ਬਣਾ ਸਕਦੇ ਹਾਂ, ਪਰ ਉਹ ਚੀਜ਼ਾਂ 'ਚ ਆਪਾਂ ਸੁਖੀ ਰਹਿੰਦੇ ਹੋਈਏ ਇਹ ਕੋਈ ਗਰੰਟੀ ਨਹੀਂ। ਸਹੂਲਤ ਜ਼ਰੂਰ ਮਿਲੇਗੀ ਪਰ ਸੁੱਖ ਨਹੀਂ ਮਿਲੇਗਾ, ਸੁੱਖ ਮਹਾਰਾਜ ਦੀ ਕਿਰਪਾ। ਤੋ ਸਾਧ ਸੰਗਤ ਮਲਕ ਭਾਗੋ ਨੂੰ ਗੁਰੂ ਸਾਹਿਬ ਕਹਿੰਦੇ, ਗੁਰੂ ਗਰੀਬ ਨਿਵਾਜ ਕਹਿੰਦੇ ਮਲਕ ਭਾਗੋ ਮਰ ਜਾਈਦਾ ਚੀਜ਼ ਨੂੰ ਖਾ ਕੇ। ਮਹਾਰਾਜ ਮੈਂ ਤਾਂ ਮਰਿਆ ਨਹੀਂ। ਗੁਰੂ ਸਾਹਿਬ ਕਹਿੰਦੇ ਮੈਂ ਸਰੀਰ ਦੇ ਮਰਨ ਦੀ ਗੱਲ ਨਹੀਂ ਕਰਦਾ, ਮੈਂ ਜ਼ਮੀਰ ਦੇ ਮਰਨ ਦੀ ਗੱਲ ਕਰਦਾ। ਅੰਦਰੋਂ ਬੰਦੇ ਦੀ ਜ਼ਮੀਰ ਮਰ ਜਾਂਦੀ ਹੈ, ਚੰਗੇ ਮੰਦੇ ਦਾ ਕਿਸੇ ਨਾਲ ਧੱਕਾ ਕਰੀਏ, ਉਹ ਚੀਜ਼ਾਂ ਦਾ ਅਹਿਸਾਸ ਹੀ ਖਤਮ ਹੋ ਜਾਂਦਾ। ਮਹਾਰਾਜ ਮੈਨੂੰ ਤਾਂ ਕੁਝ ਨਹੀਂ ਇੱਦਾਂ ਦਾ ਲੱਗਦਾ। ਮਹਾਰਾਜ ਨੂੰ ਕਹਿੰਦਾ ਮੈਨੂੰ ਤਾਂ ਲੱਗਦਾ ਹੀ ਨਹੀਂ ਇੱਦਾਂ ਦਾ, ਮੈਂ ਧੱਕਾ ਕਰ ਰਿਹਾ, ਇੰਨਾ ਬੰਦੇ ਨੂੰ ਹੋ ਜਾਂਦਾ। ਗੁਰੂ ਗਰੀਬ ਨਿਵਾਜ ਨੇ ਫਿਰ ਉਹਨੂੰ ਕਿਹਾ ਆਪਣਾ ਹੱਥ ਕਰ। ਉਹਨੇ ਮਹਾਰਾਜ ਅੱਗੇ ਆਪਣਾ ਹੱਥ ਕੀਤਾ। ਸੱਚੇ ਪਾਤਸ਼ਾਹ ਨੇ ਆਪਣੇ ਗੀਝੇ 'ਚੋਂ ਸਾਧ ਸੰਗਤ ਜੀ ਕੀਕਰ ਦੇ ਬੀਜ ਉਹਦੇ ਹੱਥ 'ਤੇ ਰੱਖੇ। ਕੀਕਰ ਦੇ ਬੀਜ ਆਪ ਸੰਗਤਾਂ ਜਾਣਦੇ ਹੋ, ਪੰਜਾਬ 'ਚ ਆਪਣੇ ਸੜਕਾਂ 'ਤੇ ਬਹੁਤ ਕੀਕਰਾਂ ਖੜੀਆਂ ਹੁੰਦੀਆਂ, ਤੁੱਕੇ ਲੱਗਦੇ ਕੀਕਰਾਂ, ਤੁੱਕੇ ਦੇ ਵਿੱਚ ਜਿਹੜੇ ਬੀਜ ਹੁੰਦੇ ਬੜੇ ਮੁਲਾਇਮ, ਬਹੁਤ ਮੁਲਾਇਮ ਬੀਜ ਹੁੰਦੇ ਨੇ। ਗੁਰੂ ਸਾਹਿਬ ਨੇ ਰੱਖੇ, ਕਹਿੰਦੇ ਮਲਕ ਭਾਗੋ ਹੱਥ ਫੇਰ। ਮਹਾਰਾਜ ਜੀ ਹਾਂ, ਦੇਖ ਕੇ ਇਹੋ ਜਿਹੇ ਨੇ, ਬੜੇ ਮੁਲਾਇਮ ਨੇ ਸੱਚੇ ਪਾਤਸ਼ਾਹ। ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਜੇ ਇਹਨਾਂ ਨੂੰ ਬੀਜ ਦਈਏ। ਮਹਾਰਾਜ ਜੀ ਕਿੱਕਰਾਂ ਹੋਣਗੀਆਂ, ਫਿਰ ਕਿੱਕਰਾਂ 'ਤੇ ਕੀ ਹੋਣਾ, ਮਹਾਰਾਜ ਸੂਲਾਂ ਲੱਗਣਗੀਆਂ, ਸੂਲ ਹੁੰਦੀ ਕੰਡਾ, ਛੋਟੀ ਚੀਜ਼ ਨੂੰ ਕਹਿੰਦੇ ਨੇ ਸੂਲ, ਵੱਡੀ ਨੂੰ ਕਹਿੰਦੇ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਮਲਕ ਭਾਗੋ, ਜਦੋਂ ਬੰਦਾ ਕਰਮ ਕਮਾਉਂਦਾ ਨਾ, ਉਦੋਂ ਤਾਂ ਬੀਜਾਂ ਵਾਂਗੂ ਮੁਲਾਇਮ ਲੱਗਦੇ ਨੇ। ਜਬ ਆਣੇ ਬਲਵੰਚ ਕਰ ਝੂਠ, ਤਬ ਜਾਣੇ ਜਗ ਜਿੱਤੀ ਆ, ਉਦੋਂ ਮੁਲਾਇਮ ਲੱਗਦੇ ਹੈ, ਪਰ ਜਦੋਂ ਇਹਨਾਂ ਕਰਮਾਂ ਦਾ ਫਲ ਮਿਲਣ ਲੱਗਦਾ ਨਾ, ਫਿਰ ਸੂਲਾਂ ਬਣਦੀਆਂ ਨੇ। ਇਸ ਕਰਕੇ ਸਮਾਂ ਰਹਿੰਦਿਆਂ ਜਾਗ ਜਾ। ਮਲਕ ਭਾਗੋ ਦੇ ਚੰਗੇ ਭਾਗ ਜਿਹਨੂੰ ਗੁਰੂ ਨਾਨਕ ਦੀ ਸੰਗਤ ਮਿਲ ਗਈ, ਬਹੁਤ ਜਾਗੇ ਗੁਰੂ ਦੀ ਸੰਗਤ ਵਿੱਚ, ਬੜਿਆਂ ਨੂੰ ਸੱਚ ਦਾ ਰਾਹ ਮਿਲਿਆ। ਤੋ ਸਾਧ ਸੰਗਤ ਜੀ, ਵਿਸਰਨ ਦੇ ਨਾਲ ਕੀ ਹੁੰਦਾ, ਭੁੱਲਣ ਨਾਲ ਕੀ ਹੁੰਦਾ ਹੈ? ਭੁੱਲਣ ਦੇ ਨਾਲ ਗੁਰੂ ਸਾਹਿਬ ਕਹਿੰਦੇ ਅੰਦਰਲੇ ਗੁਣ ਖਤਮ ਹੁੰਦੇ ਆ, ਅਖੀਰ ਬੰਦੇ ਦੀ ਮੌਤ ਹੋ ਜਾਂਦੀ ਇੱਕ ਤਰ੍ਹਾਂ, ਉਹ ਜਿਉਂਦਾ ਫਿਰਦਾ ਪ੍ਰੇਤ ਬਣ ਜਾਂਦਾ, ਦੁਨੀਆਂ ਦੀ ਦੁੱਖਦਾਈ ਬਣ ਜਾਂਦਾ। ਇਹ ਅੱਜ ਦਾ ਅੰਮ੍ਰਿਤ ਵਚਨ ਹੈ, ਗੁਰੂ ਸਾਹਿਬ ਫਰਮਾ ਰਹੇ ਨੇ ਹਰ ਵਿਸਰਤ ਸਹਿਸਾ ਦੁੱਖ ਵਿਆਪੈ, ਅਤੇ ਉਹਨੂੰ ਭੁੱਲਣ ਦੇ ਨਾਲ ਉਹਦੇ ਅੰਦਰ ਸੰਸੇ ਤੌਖਲੇ ਅਤੇ ਦੁੱਖ ਚੱਲਦਾ ਰਹੇਗਾ, ਉਸਦੇ ਨਾਲ ਉਹ ਸੁਖੀ ਨਹੀਂ ਹੋਏਗਾ। ਸਾਧਨ ਹੋਣਗੇ ਉਹਦੇ ਕੋਲ, ਪਰ ਉਹ ਸੁਖੀ ਨਹੀਂ ਹੋਏਗਾ। ਸਾਧ ਜਿਹੜਾ ਸੁੱਖ, ਭਾਈ ਲਾਲੋ ਕੋਲ ਹੈ,
ਉਹ ਸੁੱਖ ਮਲਕ ਭਾਗੋ ਕੋਲ ਥੋੜ੍ਹਾ ਸੀਗਾ, ਸਾਧਨ ਉਹਦੇ ਕੋਲ ਵੱਧ ਸੀ, ਪਰ ਸੁੱਖ ਭਾਈ ਲਾਲੋ ਕੋਲ ਜ਼ਿਆਦਾ ਸੀ। ਸੁੱਖ ਤੋਂ ਵਿਸਰਨਾ, ਤਾਂ ਵਿਸਰਨ ਤੋਂ ਗੁਰੂ ਸਾਹਿਬ ਕਹਿੰਦੇ ਨੇ ਵੀ ਤੂੰ ਅਰਦਾਸ ਕਰਿਆ ਕਰ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇ, ਮੈਨੂੰ ਬੋਲੀ ਨਾਮ ਦੀ ਦਾਤ ਦੇ। ਜੇ ਵਿਸਰ ਗਿਆ ਤੇਰੇ ਗੁਣ ਗਲ ਜਾਣਗੇ, ਜ਼ਮੀਰ ਦੀ ਮੌਤ ਹੋਏਗੀ, ਤੇਰਾ ਜੀਵਨ ਐਸਾ ਹੋਏਗਾ ਤੂੰ ਦੂਜਿਆਂ ਲਈ ਦੁੱਖ ਪੈਦਾ ਕਰ ਸਕੇਗਾ, ਸੁੱਖ ਨਹੀਂ ਪੈਦਾ ਕਰੇਗਾ। ਤੇਰੇ ਆਪਣੇ ਅੰਦਰ ਵੀ ਤਰ੍ਹਾਂ ਤਰ੍ਹਾਂ ਦੇ ਸੰਸੇ ਬਣਨਗੇ, ਤੇਰੇ ਆਪਣੇ ਅੰਦਰ ਵੀ ਤਰ੍ਹਾਂ ਤਰ੍ਹਾਂ ਦਾ ਦੁੱਖ ਪੈਦਾ ਹੋਏਗਾ। ਹੁਣ ਬਿਲਕੁਲ ਇਹਦਾ ਦੂਸਰਾ ਪੱਖ, ਸਿਮਰਤ ਨਾਮ ਭਰਮ ਭਉ ਭਾਗੈ। ਸਿਮਰਤ, ਸਿਮਰਨਾ, ਯਾਦ ਕਰਨਾ। ਹੁਣ ਜੇ ਯਾਦ ਕਰੀਏ ਮਹਾਰਾਜ, ਤਾਂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ ਜੇ ਯਾਦ ਕਰੀਏ ਨਾ, ਜਪੀਏ, ਜਪਣ ਦੇ ਨਾਲ ਭਰਮ, ਪਹਿਲਾਂ ਤਾਂ ਭੁਲੇਖਾ ਦੂਰ ਹੋਊਗਾ। ਭਰਮ ਦਾ ਅਰਥ ਹੁੰਦਾ ਭੁਲੇਖਾ, ਵੀ ਅਸਲੀਅਤ ਕੁਝ ਹੋਰ ਹੈ, ਅਸਲੀਅਤ ਸਮਝ ਕੁਝ ਹੋਰ ਹੈ, ਕਲੈਰਿਟੀ ਆਏਗੀ, ਸਮਝ ਪਏਗੀ ਅਸਲ ਗੱਲ ਦੀ। ਜਿਹੜਾ ਸਿਮਰਨ ਲੱਗੇਗਾ, ਬਾਣੀ ਦੇ ਨਾਲ ਜੁੜੇਗਾ, ਸੱਚੇ ਪਾਤਸ਼ਾਹ ਦੀ ਬਾਣੀ ਤੋਂ ਸੇਧ ਲਏਗਾ, ਗੁਰਬਾਣੀ ਤੋਂ ਸੇਧ ਲਏਗਾ, ਬਾਣੀ ਨੂੰ ਗੁਰੂ ਮੰਨੇਗਾ, ਆਪਣੀ ਮਤ ਤੋਂ ਉੱਚਾ ਮੰਨ ਕੇ ਫੇਰ ਗਿਆਨ ਲਏਗਾ। ਜੇ ਆਪਣੀ ਮਤ ਮੁਤਾਬਕ ਫੇਰ ਨਹੀਂ ਕਰੇਗਾ, ਆਪਣੇ ਤੋਂ ਉੱਚਾ ਮੰਨ ਕੇ ਗੁਰੂ ਦੇ ਸ਼ਬਦ ਨੂੰ, ਜਿਵੇਂ ਗੁਰੂ ਗ੍ਰੰਥ ਸਾਹਿਬ ਉੱਚੀ ਥਾਂ ਪ੍ਰਕਾਸ਼ਮਾਨ ਹੁੰਦੇ ਨੇ, ਆਪਾਂ ਸਿਰ ਝੁਕਾ ਦਿੰਦੇ ਹਾਂ ਮੱਥਾ ਟੇਕਦੇ ਹੋਏ, ਉਹ ਗੱਲਾਂ ਨੂੰ ਉੱਪਰ ਮੰਨੇਗਾ ਵੀ ਜੋ ਕਿਹਾ ਗੁਰੂ ਸਾਹਿਬ ਤੁਸੀਂ ਸੱਚ ਹੈ, ਮੇਰੀ ਅਜੇ ਅਕਲ 'ਚ ਆਇਆ ਨਹੀਂ ਆਇਆ ਵੱਖਰੀ ਗੱਲ ਹੈ, ਪਰ ਤੁਹਾਡਾ ਕਿਹਾ ਸੱਚ ਹੈ, ਉੱਪਰ ਮੰਨੇਗਾ ਉਸ ਚੀਜ਼ ਨੂੰ। ਅਤੇ ਉਹਨੂੰ ਸਾਧ ਸੰਗਤ 'ਚ ਪਹਿਲਾਂ ਤਾਂ ਉਹਦੇ ਅੰਦਰੋਂ ਕਈ ਭਰਮ ਦੂਰ ਹੋਣਗੇ, ਕਈ ਭਰਮ ਭੁਲੇਖੇ ਬਣੇ ਹੁੰਦੇ ਆ ਜਿਹੜੇ ਉਹ ਦੂਰ ਹੁੰਦੇ ਜਾਣਗੇ, ਅਤੇ ਉਹ ਆਪਣੇ ਕੋਲ ਸਮਾਂ ਥੋੜ੍ਹਾ, ਆਪਾਂ ਇਹਦੇ 'ਤੇ ਡਿਟੇਲ 'ਚ ਜਾਈਏ। ਤੋ ਇੰਨੀ ਗੱਲ ਹੈ ਵੀ ਪਹਿਲਾਂ ਭਰਮ ਦੂਰ ਹੋਣਗੇ, ਦੂਜਾ ਭਾਉ, ਭਾਉ ਦਾ ਅਰਥ ਹੁੰਦਾ ਡਰ, ਸਹਿਸਾ ਮਨ ਦਾ ਡਰ ਵੀ ਕੀ ਹੋਏਗਾ ਆਉਣ ਵਾਲੇ ਸਮੇਂ 'ਚ, ਚਿੰਤਾ, ਫਿਰ ਉਹ ਦੂਰ ਹੋਏਗੀ ਜਿਹੜਾ ਸਿਮਰੇਗਾ, ਜਿਹੜਾ ਜਪੇਗਾ। ਹੁਣ ਇਹੀ ਦੋਹੇ ਚੀਜ਼ਾਂ ਨੂੰ ਗੁਰੂ ਸਾਹਿਬ ਨੇ ਕਿਹਾ, ਇੱਕ ਹੋਰ ਸ਼ਬਦ ਆਉਂਦਾ ਮਹਾਰਾਜ ਜੀ ਦੇ ਵਿੱਚ ਹੁਕਮਨਾਮਾ ਸਾਹਿਬ ਵੀ ਆਉਂਦਾ, ਹਰ ਬਿਸਰਤ ਸਦਾ ਖੁਆਰੀ। ਜਦੋਂ ਤੈਨੂੰ ਵਿਸਰ ਦੇਗਾ ਤੂੰ ਖੁਆਰ ਹੋਏਗਾ। ਤਾਂ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ। ਜਿਹਨੂੰ ਤੇਰਾ ਆਸਰਾ ਉਹਨੂੰ ਧੋਖਾ ਵਿਆਪ ਨਹੀਂ ਸਕਦਾ। ਵਿਆਪ ਸ਼ਬਦ ਇੱਕ ਬਾਣੀ 'ਚ ਬਹੁਤ ਵਾਰੀ ਆਏਗਾ। ਵਿਆਪ ਦਾ ਅਰਥ ਹੁੰਦਾ ਜਿਵੇਂ ਸਾਧ ਸੰਗਤ ਜੀ ਕੋਈ ਚੀਜ਼ ਆਏ ਤਾਂ ਸਹੀ, ਪਰ ਉਹ ਬੰਦੇ ਨੂੰ ਦੱਬ ਨਾ ਸਕੇ, ਅਸਰ ਨਾ ਪਾ ਸਕੇ। ਸਹਿਸਾ ਦੁੱਖ, ਸਰੀਰ ਦੇ ਦੁੱਖ, ਇਹ ਗੁਰਮੁਖ 'ਤੇ ਵੀ ਆਉਂਦੇ ਆ, ਮਨਮੁੱਖ 'ਤੇ ਵੀ ਆਉਂਦੇ ਆ, ਸਾਰਿਆਂ 'ਤੇ ਆਉਂਦੇ। ਜਿਹੜੇ ਸੰਸਾਰ 'ਚ ਆਪਾਂ ਰਹਿੰਦੇ ਹਾਂ, ਗਰਮੀ ਹੈ, ਸਰਦੀ ਹੈ, ਦੁੱਖ ਹੈ, ਸੁੱਖ ਹੈ, ਘਰ ਦੇ ਵਿੱਚ ਜਨਮ ਹੋਣਾ, ਮੌਤ ਹੋਣੀ, ਇਹ ਸਾਰਿਆਂ ਨਾਲ ਇਕੁਅਲ ਚੱਲ ਰਿਹਾ ਹੈ। ਪਰ ਜਿਹੜਾ ਮਨਮੁੱਖ ਹੈ ਉਹਨੂੰ ਇਹ ਚੀਜ਼ ਵਿਆਪ ਜਾਂਦੀ ਹੈ, ਉਹਦੇ 'ਤੇ ਅਸਰ ਪਾ ਜਾਂਦੀ ਹੈ, ਉਹ ਦੱਬ ਜਾਂਦਾ ਇਸ ਚੀਜ਼ ਦੇ ਨਾਲ। ਜਿਹੜਾ ਗੁਰਮੁਖ ਹੈ ਉਹ ਦੱਬਦਾ ਨਹੀਂ, ਕਿਵੇਂ, ਜਿਵੇਂ ਕੋਈ ਥੋੜ੍ਹਾ ਮੋਟਾ ਲਾਲਚ ਆ ਗਿਆ ਬੰਦਾ ਦੱਬ ਜਾਂਦਾ। ਪਰ ਗੁਰੂ ਕੇ ਲਾਲਾਂ ਨੂੰ, ਸਾਹਿਬਜ਼ਾਦਿਆਂ ਨੂੰ ਰਾਜ ਭਾਗ ਦਿੱਤੇ ਜਾ ਰਹੇ ਸੀ, ਬਹੁਤ ਕੁਝ ਦਿੱਤਾ ਜਾ ਰਿਹਾ ਸੀ, ਆਪਣੇ ਸਿਧਾਂਤ ਤੋਂ ਪਿੱਛੇ ਹਟ ਕੇ ਦਵੇ ਨਹੀਂ ਸੀ। ਇਹੀ ਸਿਮਰਨ ਦੀ ਤਾਕਤ ਹੈ। ਇਹ ਜੇ ਉਹ ਚੀਜ਼ ਅਸਰ ਪਾ ਕੇ ਉਹਨੂੰ ਕਹਿੰਦੇ ਨੇ ਵਿਆਪ ਜਾਣਾ। ਜੇ ਅਸਰ ਨਾ ਪਾਵੇ ਆਊਗੀ ਜ਼ਰੂਰ, ਸਰੀਰ 'ਤੇ ਵੀ ਦੁੱਖ ਆਉਣਗੇ, ਐਸੀ ਗੱਲ ਨਹੀਂ। ਮਨਮੁੱਖ ਦਾ ਦੁੱਖ ਉਹਨੂੰ ਵਿਆਪ ਜਾਏਗਾ, ਅਸਰ ਪਾ ਕੇ ਦੱਬ ਜਾਏਗਾ। ਜਿਹੜਾ ਗੁਰਮੁਖ 'ਤੇ ਆਏਗਾ ਉਹ ਕਹਿੰਦਾ ਕੋਈ ਗੱਲ ਨਹੀਂ, ਸਰੀਰ 'ਤੇ ਆਉਂਦੇ ਰਹਿੰਦੇ ਜਾਂਦੇ ਰਹਿੰਦੇ ਆ, ਫਿਰਦਾ ਉੱਚਾ ਚੜ੍ਹ ਕੇ ਦੇਖਿਆ ਘਰ ਘਰ ਇਹ ਹਾਲ, ਇਹ ਤਾਂ ਚੱਲੀ ਜਾਂਦਾ, ਉਹ 'ਤੇ ਅਸਰ ਨਹੀਂ ਪਏਗਾ।
ਤੋ ਹਰ ਵਿਸਰਤ ਸਦਾ ਖੁਆਰੀ ਤਾਂ ਕੋ ਧੋਖਾ ਕਹਾਂ ਵਿਆਪੇ ਜਾ ਕੋ ਓਟ ਤਹਾਰੀ। ਜਿਹਨੂੰ ਤੇਰੀ ਕਿਰਪਾ ਹੈ ਨਾ ਉਹਨੂੰ ਵਿਆਪੇਗੀ ਨਹੀਂ ਚੀਜ਼, ਅਸਰ ਨਹੀਂ ਪਾਏਗੀ। ਤੋ ਆਓ ਰਹਾਓ ਦੇ ਵਿੱਚ ਗੁਰੂ ਨੇ ਦੋ ਸ਼ਬਦ ਕਹਿ ਦਿੱਤੇ, ਇੱਕ ਵਿਸਰਨਾ ਕਹਿ ਦਿੱਤਾ, ਵਿਸਰਨ ਦੇ ਨਾਲ ਦੁੱਖ ਹੀ ਦੁੱਖ ਹੈ, ਸਿਮਰਨ ਦੇ ਨਾਲ ਸੁੱਖ ਹੀ ਸੁੱਖ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਾਲ ਕਲੇਸ਼ ਤਨ ਮਾਹੇ ਮਿਟਾਵੋ, ਸੁਖਨੀ ਸਾਹਿਬ ਸ਼ੁਰੂ ਇੱਥੋਂ ਹੁੰਦਾ। ਪ੍ਰਭ ਕਹਿ ਸਿਮਰਨ ਗਰਭ ਨਾ ਵਸੈ, ਪ੍ਰਭ ਕਹਿ ਸਿਮਰਨ ਦੁੱਖ ਜਮ ਨਸੈ। ਪ੍ਰਭੂ ਦੇ ਸਿਮਰਨ ਦੇ ਨਾਲ ਅੰਦਰ ਹੰਕਾਰ ਦੂਰ ਹੁੰਦਾ ਹੈ। ਸਾਰਾ ਸੁਖਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਪੜ੍ਹੋ, ਸਿਮਰਨ ਦੇ ਨਾਲ ਰਿੱਧੀਆਂ ਸਿੱਧੀਆਂ, ਸਿਮਰਨ ਦੇ ਨਾਲ ਗਿਆਨ ਧਿਆਨ, ਸਿਮਰਨ ਦੇ ਨਾਲ ਚੜ੍ਹਦੀ ਕਲਾ, ਉਹ ਸਾਰਾ ਗੁਰੂ ਸਾਹਿਬ ਨੇ ਉੱਥੇ ਵਰਣਨ ਕੀਤਾ ਹੈ। ਕੋਈ ਦੋ ਸ਼ਬਦਾਂ ਨੂੰ ਲੈ ਕੇ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਬਾਕੀ ਜਿਹੜੀ ਡਿਟੇਲ ਦਿੱਤੀ ਹੈ ਸ਼ਬਦ ਵਿੱਚ ਸਿਮਰਨ ਦੀ ਦਿੱਤੀ ਹੈ। ਹੁਣ ਸਿਮਰਨ ਕਿਵੇਂ ਸ਼ੁਰੂ ਕਰੀਏ, ਇਹ ਪਹਿਲੇ ਬੰਦ ਵਿੱਚ ਗੁਰੂ ਸਾਹਿਬ ਜੀ ਦੱਸ ਰਹੇ ਨੇ। ਜਾ ਕਉ ਆਪਣੀ ਕਿਰਪਾ ਧਾਰੈ, ਸੋ ਜਨ ਰਸਨਾ ਨਾਮ ਉਚਾਰੈ। ਗਰੀਬ ਨਿਵਾਜ ਨੇ ਫਰਮਾਇਆ, ਜਿਹਦੇ 'ਤੇ ਉਹ ਆਪਣੀ ਕਿਰਪਾ ਕਰਦਾ ਹੈ ਉਹ ਵਾਹਿਗੁਰੂ ਦਾ ਨਾਮ ਆਪਣੀ ਰਸਨਾ ਨਾਲ ਉਚਾਰਦਾ ਹੈ। ਇਹਦਾ ਮਤਲਬ ਸਿਮਰਨ ਦਾ ਰਸਤਾ ਵਾਹਿਗੁਰੂ ਦੀ, ਗੁਰੂ ਦੀ ਕਿਰਪਾ ਲੈਣ ਵਾਲਾ ਰਸਤਾ ਹੈ। ਜੇ ਕੋਈ ਧੱਕੇ ਨਾਲ ਕਹੇਗਾ ਮੈਂ ਇੰਨਾ ਸਿਮਰਨ ਕੀਤਾ, ਮੈਂ ਇੰਨਾ ਜਪ ਕੀਤਾ, ਜਾਂ ਮੈਂ ਇਹ ਕਰਦਾ, ਫਿਰ ਉਹ ਹੰਕਾਰ ਦੇ ਆਧਾਰ 'ਤੇ ਹੋ ਕੇ ਕਹਿ ਰਿਹਾ, ਫਿਰ ਉਹ ਕਹੇ ਵੀ ਉਹਦੀ ਕਿਰਪਾ ਹੀ ਹੈ, ਬਸ ਉਹਦੀ ਕਿਰਪਾ ਨਾਲ ਹੀ ਚੱਲ ਰਿਹਾ। ਇੱਦਾਂ ਜਦੋਂ ਨਿਮਰਤਾ 'ਚ ਹੋ ਕੇ ਚੱਲੇਗਾ ਤਾਂ ਸਿਮਰਨ ਦੇ ਰਸਤੇ ਅੱਗੇ ਵਧਿਆ ਜਾਏਗਾ। ਅਦਰਵਾਈਜ਼ ਜਿਵੇਂ ਦੁਨੀਆ ਦੀਆਂ ਚੀਜ਼ਾਂ ਦਾ ਹੰਕਾਰ, ਉਦੋਂ ਸਿਮਰਨ ਦਾ ਜਾਂ ਸੇਵਾ ਦਾ ਹੰਕਾਰ ਚੱਕ ਲਿਆ। ਇਸ ਕਰਕੇ ਮਹਾਰਾਜ ਕਹਿੰਦੇ ਜਿਹਦੇ ਭਾਈ ਕਿਰਪਾ ਹੁੰਦੀ ਹੈ, ਮਨ ਨੂੰ ਨੀਵਾਂ ਰੱਖਦੇ ਨੇ, ਉਹਨਾਂ ਦੀ ਰਸਨਾ ਤੋਂ ਵਾਹਿਗੁਰੂ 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 ਧੰਨ ਗੁਰੂ ਧੰਨ ਗੁਰੂ, ਉਹਨਾਂ ਦੀ ਰਸਨਾ ਤੋਂ। ਬਾਕੀ ਦੂਜਾ ਬਚਨ, ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੁੱਖ ਨਿਤ ਨਹੀਂ ਆਵੈ। ਫਿਰ ਜਿਨ੍ਹਾਂ 'ਤੇ ਕਿਰਪਾ ਹੋਈ ਉਹ ਕਹਿੰਦੇ ਨੇ ਆਪਾਂ ਵਾਹਿਗੁਰੂ ਦੀ ਕੀਰਤੀ ਸੁਣੀਏ, ਕੀਰਤੀ ਕੀਰਤਨ ਵਡਿਆਈ ਅਤੇ ਗਾਈਏ, ਆਪਣੀ ਰਸਨਾ ਤੋਂ ਵੀ ਜਪੀਏ। ਜਦੋਂ ਉਹ ਚੱਲੇ ਫਿਰ ਉਹਨਾਂ ਦੇ ਦੁੱਖ ਨੇੜੇ ਨਹੀਂ ਆਏ।